दोस्तों पहले माफ़ी चाहना कि इस जगह की काफ़ी दोस्तों ने वीडियो बनाई है लेकिन दो चार पाँच मिनट छे मिनट की, लेकिन मैं इस जगह की तरीखी जगह नूं पूरी वीडियो च मुकम्मल करके तुहानूं दिखा रहा हूं। वीडियो मुकम्मल देखियो, बहुत मज़ा आएगा इंशाल्लाह ताला। बिस्मिल्लाह रहमान रहीम। अस्सलाम वालेकुम व्यूअर्स, उम्मीद करना तुसीं सब खैरियत नाल होवोगे। अल्लाह ताला कोलों दुआ करो कि अल्लाह ताला तुहानूं खैरियत रखे, अपने हिफ्ज़-ओ-अमान च रखे। तो दोस्तों इस टाइम मैं खड़ा नूरकोट चौंक च, तो अपने नारवल से शकरगढ़ रोड है सीधा, अपने आज बस जा रही थी, ये सीधी शकरगढ़ जा रही है। इस साइड पे अपने चिमा भाई दस्यो, ए अपने रोड जिहड़ा सीधा ये नैणेकोट फतेहपुर अफगाना बारह मंगे नूरमल गडेरे नैणेकोट में जाता है। ठीक है दोस्तों, हूँ असी तुहानूं अपने लैके जाना इसे रोड वालू चौंक चो, इस साइड पर अपने ना ईसा रोड है। इस रोड पर असं चलने तुम अज अपना ना तरीखी मुकाम एक जड़ा एक तरीखी जगह वो तुम दिखाने दोस्तों। असं चलने अपने चीमा साहब ने मेरे नाल, इन्हों मैं चलो इन्हों भी नाल लैके जाने तो तुम दिखाने। असं हूँ मोटरसाइकिल चीमा साहब की मोटरसाइकिल बैठ के चल रहे, फिर मारो चीमा साहब के देख के फिर अज मैं अपने दोस्तों को करा ना। बहुत पुरानी इमारत आ, 1947 की है। तो मैं अपने तरीक मुकाम है चैक करवाने अपने दोस्तों को, असं जाना इसे रोड में सीधा। दोस्तों कदे पहले साडा जिहड़ा थाणा नूरपुर होंदा सी ओह कदे इस इमारत च होंदा सी पहले, तो वैसे साडे उत्थे चौंक च चल गया था, पहले इत्थे होंदा रहा। अस्सलाम वालेकुम जी, है मेरे भाई इशफाक ने जी पिंडो अपने जा रहे हो नडाले, और भाई ठीक ठाक जे होर सब खैर। उस्मान दा मैनू ना शायद वो देखे वीडियो कल, मैनू थोड़ा जिहा अगे करी साइड ते उस्मान देख रहा सी ते मैनू कह रहा सी कि भाई बहुत अच्छा वीडियो देख के मैनू बड़ी खुशी हुंदी है। मस्कत रख गई मस्कत गया, ते उस्मान भाई अगर तुसीं वीडियो देखदे पे हो ते अपने पापा दा दीदार कर लो, तो मामू का भी कर लो। सानू अचानक जोड़ा ना इसे रोड से मिल गए ने, जा रहे थे नडाले तो होर पॉइंट सब खैर करिए जी। लाइव नहीं मैं सन चाड़ा बाद अपलोड करा। हाँ जी हाँ जी, ब्लॉग वगैरह होर पॉइंट बस ठीक ठाक, बहुत मेहरबानी। ठीक है ठीक है, तुम निकलो असं मैं ठीक है जी, मेहरबानी। समान भाई है तेरे वालिद साहब सानू अचानक मिल गए, वो माशाल्लाह जा रहे ने नडाले सलैरियां। दोस्तों फाट है नूरपुर का, असी जिथे तुहानू लैके चले आ तुसी माशाल्लाह आप ही देख लियो। वैसे हुण तो उजाड़ पई दी आ, ते कदे साडे बचपन च ना माशाल्लाह जदों असी छोटे छोटे हुंदे सी उदों एक ट्रेन चलदी रही आ, ते साडे पिंड दे बैक साइड ते हुंदी गुजरदी रही आ, मुड़ के अल्लाह ने मौका ही नहीं दिता देखण नूं, खत्म ही कर छड़ी ट्रेन, उहनां शकरगढ़ नूं आणी बंद हो गई।
ਤੇ ਅਜੇ ਵੀ ਲੈਣ ਜਿਹੜੀ ਆ ਨਾ ਆਪਣੇ ਵਿਸ਼ੀ ਪਈ ਆ। ਅਗਰ ਕੋਈ ਹੁਕਮ ਹਕੂਮਤ ਜਿਹੜੀ ਆ ਚਾਹੇ ਤਾਂ ਚੱਲ ਸਕਦੀ ਹੈ ਜੀ। ਵੈਸੇ ਕਰਤਾਰਪੁਰ ਤੱਕ ਸਾਨੂੰ ਸੁਣਨ 'ਚ ਆਉਣ ਡਿਆ ਕਿ ਇਨਸ਼ਾਅੱਲਾ ਤਾਲਾ ਲਾਹੌਰੋਂ ਕਰਤਾਰਪੁਰ ਤੱਕ ਤਾਂ ਚੱਲਣੀ ਹੈ ਫਾਈਨਲ, ਬਾਕੀ ਅੱਗੇ ਦੇਖੋ ਅੱਲਾ ਬਿਹਤਰ ਕਰੇਗਾ। ਦੋਸਤੋ ਅਸਲ 'ਚ ਨਾ ਮਾਸ਼ਾਅੱਲਾ ਰਮਜ਼ਾਨ ਖਤਮ ਹੋ ਗਿਆ ਅਤੇ ਮੈਨੂੰ ਹੁਣ ਭੁੱਖ ਲੱਗੀ ਦੀ ਸੀ ਅਤੇ ਚੀਮੇ ਭਾਈ ਨੂੰ ਮੈਂ ਕਿਹਾ, ਮੈਂ ਚੀਮਾ ਜੀ ਚਲੋ ਨਾਨ ਪਕੌੜੇ ਲੈ ਜਾਂਦੇ ਨਾਲ, ਕਿਉਂਕਿ ਨਾਨ ਪਕੌੜੇ ਖਾਵਾਂਗਾ ਅਤੇ ਫਿਰ ਹੀ ਅੱਗੇ ਮੇਰੇ ਕੋਲ ਬੋਲਿਆ ਜਾਣਾ। ਮੈਂ ਹੁਣ ਮੇਰੇ ਕੋਲ ਬੋਲਿਆ ਨਹੀਂ ਜਾਣ ਡਿਆ ਅਤੇ ਮੈਂ ਫਿਰ ਬਾਈ ਹੁਣਾਂ ਨੂੰ ਆਪਣੇ ਨਾ ਦੋਸਤਾਂ ਨੂੰ ਅੱਗੇ ਦਿਖਾਉਂਦੇ ਹਾਂ ਅਤੇ ਮੈਂ ਪਹਿਲੇ ਨਾਨ ਪਕੌੜੇ ਖਾ ਲਈਏ। ਦੋਸਤੋ ਅਸੀਂ ਅੱਜ ਪੂਰਾ ਜਿਹੜਾ ਨਾ ਮਾਹੌਲ ਬਣਾ ਲਿਆ ਜੀ, ਬੜਾ ਮਜ਼ਾ ਆਉਂਦਾ ਪਕੌੜੇ ਖਾਣ ਦਾ। ਹੈ ਜੀ ਸਾਡੇ ਨਾਨ ਪਕੌੜੇ ਨੇ ਅਤੇ ਵੈਸੇ ਕਹਿੰਦੇ ਨੇ ਖਾਂਦਿਆਂ ਬੋਲੀ ਦਾ ਨਹੀਂ ਗੱਲਾਂ ਨਹੀਂ ਕਰੀਦਾ ਅਤੇ ਚੀਮਾ ਸਾਹਿਬ ਵੀ ਕਹਿੰਦੇ ਨੇ ਕਿ ਚਲੋ ਬਸ ਦੱਸ ਲਿਆ ਦੋਸਤਾਂ ਨੂੰ ਅਤੇ ਹੁਣ ਖਾ ਲਈਏ ਅਤੇ ਫਿਰ ਜਿਹੜਾ ਨਾ ਆਪਣੇ ਅੱਗੇ ਫਿਰ ਆਉਂਦੇ ਹਾਂ ਤੁਹਾਨੂੰ, ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਅਸੀਂ ਨਾਨ ਪਕੌੜੇ ਖਾ ਲਈਏ। ਜ਼ਰਾ ਤੁਹਾਨੂੰ ਦਿਖਾ ਹੀ ਦਈਏ, ਜ਼ਰਾ ਲਾਗੋ ਕਲੋਜ਼ ਕਰਕੇ। ਦੋਸਤੋ ਇਹ ਸਾਡੇ ਨਾ ਨੂਰਕੋਟ ਦੇ ਚੌਂਕ ਦੇ ਮਸ਼ਹੂਰ ਪਕੌੜੇ ਨੇ, ਲੇਕਿਨ ਕਦੇ ਰੇਹੜੀਆਂ ਤੋਂ ਲੈ ਕੇ ਨਾ ਖਾਇਓ, ਅਸੀਂ ਦੁਕਾਨ ਤੋਂ ਲਿਆਉਂਦੇ ਨੇ। ਰੇਹੜੀਆਂ ਦਾ ਨਾ ਉਹ ਘੱਟਾ ਹੀ ਉੱਡ ਕੇ ਬੱਸਾਂ ਦਾ ਪੈਂਦਾ ਬੜਾ, ਅਤੇ ਥੋੜ੍ਹਾ ਜਿਹਾ ਅੱਗੇ ਹਟਣਾ ਦੁਕਾਨ ਆ ਮਾਸ਼ਾਅੱਲਾ ਬੜੀ ਪਿਆਰੀ, ਉੱਥੇ ਪਕੌੜੇ ਬੜੇ ਨੇ। ਅਖਲਾਸਪੁਰ ਤੋਂ ਬਾਅਦ ਇਹ ਮਾਸ਼ਾਅੱਲਾ ਬੜੇ ਚੰਗੇ ਪਕੌੜੇ ਨੇ। ਇਹ ਜੀ ਚਟਨੀ ਹੈ ਅਤੇ ਇਹ ਪਕੌੜੇ ਨੇ ਅਤੇ ਹੁਣ ਤੁਹਾਡਾ ਭਰਾ ਅਤੇ ਚੀਮਾ ਸਾਹਿਬ ਜਿਹੜੇ ਨੇ ਉਹ ਅਸੀਂ ਥੋੜ੍ਹੇ ਜਿਹੇ ਨਾਨ ਪਕੌੜੇ ਖਾ ਲਈਏ ਤਾਂ ਕਿ ਪੇਟ ਭਰ ਜੇ, ਫਿਰ ਖੁੱਲ੍ਹ ਕੇ ਬੰਦਾ ਉੱਚੀ ਤਰ੍ਹਾਂ ਬੋਲ ਸਕਦਾ। ਹੁਣ ਮੇਰੇ ਕੋਲ ਨਾ ਬਹੁਤਾ ਬੋਲਿਆ ਨਹੀਂ ਜਾਣਾ ਜਾਂਦਾ ਕਿ ਨਾਨ ਪਕੌੜੇ ਨਾ ਖਾਧੇ। ਦੋਸਤੋ ਨਾਨ ਪਕੌੜੇ ਅਸੀਂ ਖਾ ਲੈਣੇ, ਲੇਕਿਨ ਇੱਕ ਗੱਲ ਤੁਹਾਨੂੰ ਹਾਸੇ ਵਾਲੀ ਦੱਸਾਂ, ਪਤਾ ਕੀ ਹੋਇਆ ਸਾਡੇ ਨਾਲ, ਪਾਣੀ ਲਿਆਉਣ ਦਾ ਸਾਨੂੰ ਯਾਦ ਨਹੀਂ ਰਿਹਾ ਅਤੇ ਪਾਣੀ ਤੋਂ ਬਗੈਰ ਹੀ ਨਾਨ ਪਕੌੜੇ ਖਾਧੇ ਨੇ, ਤਾਂ ਤੁਹਾਨੂੰ ਪਤਾ ਨਾਨ ਪਕੌੜੇ ਪਾਣੀ ਤੋਂ ਬਗੈਰ ਥੱਲੇ ਲੰਘਾਉਣੇ ਕਿੱਡਾ ਮੁਸ਼ਕਿਲ ਕੰਮ ਆ। ਅਤੇ ਦੋਸਤੋ ਅਸੀਂ ਤੁਹਾਨੂੰ ਦੱਸਣ ਆਏ ਸੀ ਅੱਜ ਕਿ ਸਾਡੇ 1947 ਤੋਂ ਪੁਰਾਣਾ ਰੇਲਵੇ ਸਟੇਸ਼ਨ ਆ ਨੂਰਕੋਟ ਦਾ, ਠੀਕ ਹੈ। ਅਤੇ ਦੋਸਤੋ ਮੈਂ ਆਪਣੇ ਦੋਸਤਾਂ ਨੂੰ, ਪੁਰਾਣੀ ਇਮਾਰਤ ਹੈ, ਪੁਰਾਣਾ ਸਾਡਾ ਸਾਸਾ ਹੈ। ਅਸੀਂ ਤਾਂ ਵੈਸੇ ਮੈਂ ਜਿੰਨਾ ਕੁ ਮੈਨੂੰ ਮਿਲਿਆ, ਮੈਂ ਤਾਂ ਇਹ ਸੁਣਿਆ ਕਿ ਸਾਡੇ ਬਜ਼ੁਰਗ ਦੱਸਦੇ ਨੇ ਕਿ ਤਾਲ ਬੰਦ ਹੋਇਆ ਸੀ ਕਿ ਸਾਡੇ ਜਿਹੜੇ ਵੱਡੇ ਵੱਡੇ ਟਰਾਂਸਪੋਰਟ ਦੇ ਜਿਹੜੇ ਵੱਡੇ ਲੋਕ ਨੇ ਜਿਹਨਾਂ ਦੇ ਤਲਕ ਨੇ, ਉਹਨਾਂ ਨੇ ਆਸਤਾ ਆਸਤਾ ਕਿਹਾ ਕਿ ਇਹਨਾਂ ਦੇ ਸਰਵਿਸ ਲੈਣ ਇੱਧਰ ਨੂੰ ਸ਼ਕਰਗੜ੍ਹ ਨੂੰ ਬੰਦ ਹੀ ਕਰਾ ਛੱਡੀ। ਹਾਲਾਂਕਿ ਤਾਜਰ ਲੋਕਾਂ ਦਾ ਬਹੁਤ ਸਾਰਾ ਜਿਹੜਾ ਫਾਇਦਾ ਸੀ ਕਿ ਟ੍ਰੇਨ 'ਤੇ ਲਾਹੌਰੋਂ ਮਾਲ ਆਉਂਦਾ ਸੀ, ਕਰਾਚੀਓਂ ਆਉਂਦਾ ਸੀ, ਲੇਕਿਨ ਸਾਡੇ ਸ਼ਕਰਗੜ੍ਹ ਦੀ ਟਰਾਂਸਪੋਰਟ ਜਿਹੜੀ ਹੈ ਬਹੁਤ ਤਗੜੀ ਹੈ। ਅਤੇ ਸੁਣਨ 'ਚ ਇਹ ਹੀ ਆਇਆ, ਸੁਣਿਆ ਅਸੀਂ ਇਹ ਹੈ ਕਿ ਉਹਨਾਂ ਨੇ ਆਪਣਾ ਤਲਕ ਇਸਤੇਮਾਲ ਕੀਤਾ ਉਹਨਾਂ ਵਕਤਾਂ 'ਚ ਅਤੇ ਟ੍ਰੇਨ ਜਿਹੜੀ ਹੈ ਬੰਦ ਕਰਾ ਖੜੀ। ਅਤੇ ਮੈਂ ਚਲੋ ਆਪਣੇ ਦੋਸਤਾਂ ਨੂੰ ਦਿਖਾਉਂਦੇ ਹਾਂ, ਪੁਰਾਣਾ ਦੇਖ ਲਓ ਤੁਸੀਂ, ਨੂਰਕੋਟ ਲਿਖਿਆ KM 2/3 ਜੋ ਵੀ ਲਿਖਿਆ ਹੁੰਦਾ ਨੂਰਕੋਟ, ਨੂਰਕੋਟ ਇੰਗਲਿਸ਼ 'ਚ ਵੀ, ਉਰਦੂ 'ਚ ਵੀ। ਅਤੇ ਆਓ ਦੋਸਤੋ ਤੁਹਾਨੂੰ ਇਮਾਰਤ ਜ਼ਰਾ ਦਿਖਾਉਂਦੇ ਹਾਂ। ਚੀਮਾ ਸਾਹਿਬ ਆਓ ਜ਼ਰਾ ਦਿਖਾਓ ਦੋਸਤਾਂ ਨੂੰ। ਤੁਸੀਂ ਚੀਮਾ ਸਾਹਿਬ ਦਿਖਾਓ ਨੂਰਕੋਟ ਲਿਖਿਆ ਵਾ। ਹਾਂਜੀ ਸਰ, ਇਹ ਆਪਣਾ ਚੀਮਾ ਸਾਹਿਬ ਮੇਰਾ ਖਿਆਲ ਆ ਉਹ ਹਾਲ ਹੈ ਜਿੱਥੇ ਵੇਟਿੰਗ ਰੂਮ ਹੈ। ਹਾਂਜੀ ਹਾਂਜੀ, ਇਹ ਦੇਖੋ ਉਦੋਂ ਦੀਆਂ ਪੁਰਾਣੀਆਂ ਕੁਰਸੀਆਂ ਜਿਹੜੀਆਂ ਲੱਗੀਆਂ ਬਹਿਣ ਵਾਲੀਆਂ, ਤੇ ਛੱਤ ਦਿਖਾਓ ਚੀਮਾ ਸਾਹਿਬ ਕਿੰਨਾ ਉੱਚਾ। ਵੀਵਰ ਕਸਮ ਸੇ ਇੱਥੇ ਆਏ ਹਾਂ ਤੇ ਐਸਾ ਠੰਡਾ ਮਾਹੌਲ ਮਹਿਸੂਸ ਹੋ ਗਿਆ, ਕੋਈ ਗਰਮੀ ਸ਼ਰਮੀ ਨਹੀਂ, ਬਾਹਰ ਸਗੋਂ ਗਰਮੀ ਹੈ, ਸੇਕ ਹੈ, ਲੇਕਿਨ ਇੱਥੇ ਨਹੀਂ ਹੈ। ਇਹ ਆਪਣੇ ਜੀ ਇੱਕ ਕਮਰਾ ਹੈ, ਲੇਕਿਨ ਇਹਨਾਂ ਨੂੰ ਵੀ ਇਹਨਾਂ ਨੇ ਛੱਡੀਆਂ ਛੱਡੀਆਂ ਲਾ ਕੇ ਮੈਂ ਸਰ ਨਵਾਂ ਆਪਣਾ ਜਿਹੜਾ ਦਰਵਾਜ਼ਾ ਬਣਾਇਆ ਤਾ, ਇਹ ਤਾਲਾ ਹੁਣ ਦਾ ਹੀ ਲੱਗਾ ਵਾ, ਕਿਉਂਕਿ ਇਹ ਵੀ ਰੇਲਵੇ ਦੇ ਮੁਲਾਜ਼ਮ ਇੱਥੇ ਚੱਕਰ ਚੁੱਕਰ ਲਾਉਂਦੇ ਨੇ। ਅਤੇ ਦੋਸਤੋ ਇੱਧਰ ਇਹ ਆਪਣੇ ਦੇਖੋ ਟਿਕਟ, ਇਹ ਦੇਖੋ ਟਿਕਟ ਸਭ ਦਿਖਾ ਲਓ, ਟਿਕਟ ਘਰ ਗਾੜੀ, ਠੀਕ ਹੈ ਜੀ, ਇੱਕ ਘੰਟਾ ਪਹਿਲੇ ਖੁੱਲ੍ਹਤਾ ਹੈ, ਮਤਲਬ ਗਾੜੀ ਆਉਣ ਤੋਂ ਇੱਕ ਘੰਟਾ ਪਹਿਲੇ ਖੁੱਲ੍ਹਤਾ। ਦੂਸਰਾ ਇਹ ਦਿਖਾਓ ਫ੍ਰਿਸ਼ਤ ਕਿਰਾਇਆ ਦੇ ਕੇ ਆਪਣੀ ਟਿਕਟ ਔਰ ਰਿਜ਼ਰਵ ਗਾੜੀ ਕੀ ਪੜਤਾਲ ਕੀਜੀਏ, ਟਿਕਟ ਘਰ, ਇਹ ਟਿਕਟ ਘਰ ਹੈ ਜਿੱਥੋਂ ਆਪਣੀ ਟਿਕਟ ਮਿਲਦੀ ਹੈ ਜੀ। ਇਹ ਆਪਣੇ ਕੋਲ ਬੋਰਡ ਸ਼ੋਰਡ ਜਿੱਥੇ ਸਾਰੇ ਨੋਟਸ ਵਗੈਰਾ ਜਿਹੜੇ ਨਾ ਉਹ ਲਾਉਂਦੇ ਨੇ, ਇਹਦੇ ਲਿਖਿਆ ਵਾ ਜੀ ਗੱਡੀਆਂ ਦੀ ਰੂਟੀਨ ਲਿਖੀ ਦੀ ਸੀ, ਜਿਹੜੀ ਇਸ ਟਾਈਮ ਗੱਡੀਆਂ ਨੂੰ ਮਿਟ ਗਈ ਹੈ, ਖਤਮ ਹੋ ਗਈ ਹੈ। ਲਿਖੀ ਡੇਟ, ਇਹ ਕੀ ਲਿਖੀ ਹੈ ਚੀਮਾ ਸਾਹਿਬ, ਕੀ ਹੈ ਤੁਹਾਨੂੰ? 25 25 ਹਾਂਜੀ 2005 ਬਣਦਾ। ਨਹੀਂ ਨਹੀਂ ਨਹੀਂ, ਇਹ ਵੈਸੇ ਔਕਾਤ ਹੈ, ਗਾੜੀਆਂ ਕੀ ਔਕਾਤ ਹੈ, 2:50 ਹਾਂ 2:50 15 ਮਈ। ਹਾਂਜੀ ਹਾਂਜੀ, ਲੇਕਿਨ ਸਨ ਨਹੀਂ ਨਜ਼ਰ ਆ ਰਹੀ, ਸਨ ਦਾ ਨਹੀਂ ਪਤਾ। ਇੱਥੇ ਲਿਖਿਆ 230 ਪੈਸੇਂਜਰ, ਇਹ 8:13:06 10:05:10
ਵੀਵਰ ਸਾਨੂੰ ਸਮਝ ਨਹੀਂ ਆ ਵੈਸੇ ਪਰ ਲਿਖਿਆ ਵਾ ਅਤੇ ਉਹ ਨੋਟਸ ਵਗੈਰਾ ਅਤੇ ਸਾਰਾ ਰੂਟੀਨ ਲਿਖੀ ਹੁੰਦੀ ਸੀ ਉਹ ਵੀ ਇਹ ਸਟੇਸ਼ਨ ਨਾਮ ਸਟੇਸ਼ਨ ਹੈ ਨੂਰਪੁਰ ਮੇਟਿਆ ਰੂਮ ਜੋ ਵੀ ਹੈ ਨਾ ਇੱਧਰ ਆਓ ਚੀਮਾ ਸਾਹਿਬ ਦਿਖਾਓ ਆਪਣੇ ਦੋਸਤਾਂ ਨੂੰ ਇਹ ਕੁਰਸੀਆਂ ਨੇ ਜੀ ਇਹ ਦੇਖੋ ਇਹ ਪੁਰਾਣਾ ਇਹ ਵੀ ਤਾਲਾ ਵੀ ਇਹਨਾਂ ਨੂੰ ਹੁਣ ਨਵਾਂ ਹੀ ਲੱਗਾ ਵਾ ਕਿਉਂਕਿ ਮੈਂ ਮੈਨੂੰ ਪਤਾ ਮੇਰਾ ਮੇਰੇ ਪਿੰਡ ਦਾ ਮੇਰਾ ਹਮਸਾਇਆ ਮੁੰਡਾ ਰੇਲਵੇ 'ਚ ਆ ਉਹ ਕਦੇ ਕਦੇ ਉਹਦੀ ਇੱਥੇ ਡਿਊਟੀ ਹੁੰਦੀ ਸੀ ਵੈਸੇ ਵੀ ਲਾਹੜ ਦਿੰਦੇ ਡਿਊਟੀ ਚੱਕਰ ਚੁੱਕਰ ਮਾਰਦੇ ਰਹਿੰਦੇ ਨੇ ਅਤੇ ਇਹ ਵੀ ਦਰਵਾਜ਼ਾ ਪੁਰਾਣਾ ਇਹ ਤਾਲਾ ਲੱਗਾ ਵਾ ਇਹ ਵੀ ਨਵਾਂ ਹੀ ਹੈ ਤਾਲਾ ਪਸਾਲਾ ਲੇਕਿਨ ਦਰਵਾਜ਼ਾ ਇਹ ਵੀ ਪੁਰਾਣਾ ਹੀ ਹੈ ਅਤੇ ਚੀਮਾ ਸਾਹਿਬ ਦੋਸਤਾਂ ਨੂੰ ਦੱਸੀਏ ਕਿ ਇਹ ਉਹ ਆ ਆਪਣੇ ਚੀਮਾ ਸਾਹਿਬ ਇਹ ਮੇਰਾ ਖਲਾ ਉਹ ਆ ਜਿਹੜਾ ਹਾਂਜੀ ਕਾਂਟਾ ਬਦਲ ਦੇਣਾ ਸਰ ਦੋਸਤੋ ਇਹ ਜਿਹੜਾ ਨਾ ਕਾਂਟਾ ਬਦਲਣ ਵਾਲਾ ਇਹਦੇ ਨਾਲ ਕਾਂਟਾ ਬਦਲਦੇ ਨੇ ਲੇਕਿਨ ਚੀਮਾ ਸਾਹਿਬ ਹੁਣ ਤਾਂ ਲੁੱਥ ਲੁੱਥ ਗਿਆ ਦਾ ਹਿਸਾਬ ਹਾਂਜੀ ਹਾਂਜੀ ਇਹ ਦੋਸਤੋ ਕਾਂਟਾ ਸੀ ਮੈਂ ਬਦਲਣਾ ਤਾਂ ਚੀਮਾ ਕਾਂਟਾ ਬਦਲ ਦੋ ਬਦਲ ਦੋ ਸਰ ਪਹਿਲਾਂ ਗੱਡੀ ਕਿਤੇ ਦੂਸਰੇ ਪਾਸੇ ਨਾ ਤੁਰ ਪਏ ਨਹੀਂ ਸਰ ਇਹ ਬਦਲਿਓ ਸਹੀ ਹੈ ਚੀਮਾ ਸਾਹਿਬ ਇਹ ਦੇਖੋ ਹਾਂਜੀ ਹਾਂਜੀ ਇੱਥੇ ਪਤਾ ਨਹੀਂ ਕੀ ਲੱਭਦਾ ਇਹ ਦੇਖੋ ਕਲਿੱਪਾਂ ਲੱਭੀਆਂ ਜੇ ਦੋਸਤੋ ਇਹ ਕਾਂਟੇ ਦੇ ਉੱਤੇ ਕਿਸੇ ਕਲਿੱਪਾਂ ਲਾ ਕੇ ਰੱਖੀ ਹੋਈਆਂ ਕਿੱਡੇ ਸੋਹਣੇ ਨੇ ਇਹ ਮਾਣਤ ਇੱਥੇ ਰਹਿਣ ਦੋ ਸਾਰੇ ਖਿਆਲ ਇੱਥੇ ਹੀ ਰਹਿ ਦਿੱਤੀ ਸਾਰੇ ਅਸੀਂ ਆ ਰਹਿਣ ਦਿੱਤੀ ਖਿਆਲਤ ਨਾ ਕਰਿਓ ਇੱਧਰੋਂ ਜਾਓ ਦੋਸਤੋ ਤੁਹਾਨੂੰ ਉਹ ਨਹੀਂ ਇੱਧਰ ਅੱਗੇ ਤੁਹਾਨੂੰ ਅੱਗੇ ਇੱਕ ਹੋਰ ਬਿਲਡਿੰਗ ਆ ਉਹ ਵੀ ਤੁਹਾਨੂੰ ਚੈੱਕ ਕਰਵਾਉਣੀ ਆ ਜ਼ਰਾ ਉਹ ਸਾਹਮਣੇ ਬੋਰਡ ਵੀ ਲੱਗਾ ਵਾ ਉਹ ਵੀ ਤੁਹਾਨੂੰ ਚੈੱਕ ਕਰਵਾਉਣੀ ਆ ਮਸਜਿਦ ਜੀ ਮਸਜਿਦ ਆਪਣੇ ਆ ਸਟੇਸ਼ਨ ਦੀ ਮਸਜਿਦ ਆ ਪੁਰਾਣੀ ਮਸਜਿਦ ਉਹ ਵੀ ਦਿਖਾਉਂਦੇ ਹਾਂ ਵੀਵਰਸ ਨੂੰ ਕਲੋਜ਼ ਕਰਕੇ ਦੱਸੋ ਜ਼ਰਾ ਆ ਜਾਓ ਜ਼ਰਾ ਇੱਧਰ ਇਹ ਦਿਖਾਉਂਦੇ ਹਾਂ ਦੋਸਤੋ ਇਹ ਜਿਹੜਾ ਲੱਗਾ ਹੁੰਦਾ ਸਟੇਸ਼ਨ 'ਤੇ ਬੋਰਡ ਲੱਗਾ ਹੁੰਦਾ ਨੂਰਕੋਟ ਹੈ ਨੂਰਕੋਟ ਦੇਖ ਲਓ ਲਿਖਿਆ ਉਰਦੂ 'ਚ ਨੂਰਕੋਟ ਇੰਗਲਿਸ਼ 'ਚ ਨੂਰਕੋਟ NURKOT ਨੂਰਕੋਟ ਠੀਕ ਹੈ ਦੋਸਤੋ ਅਗਲੀ ਬਿਲਡਿੰਗ ਤੁਹਾਨੂੰ ਚੈੱਕ ਕਰਵਾਉਂਦੇ ਹਾਂ ਦੋਸਤੋ ਇੱਕ ਚੀਮਾ ਸਾਹਿਬ ਇਹ ਵੀ ਕਾਂਟਾ ਹੀ ਹੈ ਮੇਰਾ ਖਿਆਲ ਹਾਂਜੀ ਹਾਂਜੀ ਇਹ ਵੀ ਕਾਂਟਾ ਲੇਕਿਨ ਦੋਹਰਾ ਹੋ ਗਿਆ ਤਾ ਜੀ ਆ ਜਾਓ ਅੱਗੇ ਮਾਰੋ ਚੈੱਕ ਕਰਵਾਉਂਦੇ ਹਾਂ ਬਜ਼ੁਰਗਾਂ ਵੱਲ ਮਾਰਿਓ ਕੈਮਰਾ ਜ਼ਰਾ ਬਜ਼ੁਰਗ ਆਪਣੇ ਡੰਗਰ ਸ਼ੰਗਰ 'ਚ ਆ ਰਹੇ ਨੇ ਇੱਥੇ ਬਹੁਤ ਠੰਡਾ ਮਾਹੌਲ ਆ ਅਤੇ ਦੋਸਤੋ ਇਹ ਮੈਨੂੰ ਗੋਦਾਮ ਟਾਈਪ ਲੱਗਦਾ ਕਿ ਜਿਹੜਾ ਮਾਲ ਗੱਡੀ 'ਤੇ ਆਉਂਦਾ ਰਿਹਾ ਨਾ ਉਹ ਇੱਥੇ ਉਤਰਦਾ ਰਿਹਾ ਅਤੇ ਸਟੇਸ਼ਨ 'ਤੇ ਇੱਥੇ ਗੋਦਾਮ 'ਚ ਹੀ ਮਸਲ ਸਟਾਕ ਸਟੂਕ ਕਰ ਦਿੰਦੇ ਸੀ ਜਿਹਦਾ ਜਿਹਦਾ ਸਮਾਨ ਹੁੰਦਾ ਸੀ ਉਹ ਇੱਥੋਂ ਆ ਕੇ ਅਤੇ ਲੈ ਜਾਂਦਾ ਸੀ ਆਪਣਾ ਉਹ ਜਗ੍ਹਾ ਆ ਜਿੱਥੇ ਮਾਲ ਗੱਡੀ ਇਸ ਸਾਈਡ 'ਤੇ ਨਾਲ ਲੱਗਦੀ ਹੈ ਅਤੇ ਇੱਥੇ ਮਾਲ ਉਤਰਦਾ ਰਿਹਾ ਜਿੰਨਾ ਤਾਜਰਾਂ ਦਾ ਮਾਲ ਸ਼ਾਲ ਆਉਂਦਾ ਰਿਹਾ ਨਾ ਜਿਹੜਾ ਮਾਲ ਗੱਡੀ ਅੰਦਰ ਉਹਦਾ ਇੱਥੇ ਸਮਾਨ ਲਾਉਂਦੇ ਰਹੇ ਨੇ ਸਾਰਾ ਇਸ ਜਗ੍ਹਾ 'ਤੇ ਸਾਰਾ ਸਮਾਨ ਲੱਗਦਾ ਰਿਹਾ ਇਹ ਦੇਖੋ ਲੈਣਾ ਵਿਛੀਆਂ ਹੋਈਆਂ ਨੇ ਯਾਦਾਂ ਹੀ ਰਹਿ ਗਈਆਂ ਨੇ ਪੁਰਾਣੀਆਂ ਬਸ ਹੁਣ ਜੀ ਅੱਲਾਹ ਤਾਲਾ ਕਿਤੇ ਸਾਡੀ ਹਕੂਮਤਾਂ ਨੂੰ ਜਿਹੜਾ ਨਾ ਤਵੱਜਾ ਇੱਧਰ ਵੀ ਦੇਣ ਕਿਤੇ ਅਤੇ ਸਾਡੇ ਸ਼ਕਰਗੜ੍ਹ ਵੱਲ ਨੂੰ ਫਿਰ ਦੁਬਾਰਾ ਕਿਤੇ ਟ੍ਰੇਨਾਂ 'ਚ ਆ ਜਾਣ ਅਤੇ ਬੜਾ ਹੀ ਮਜ਼ਾ ਟ੍ਰੇਨ ਦਾ ਸਫ਼ਰ ਕਰਨ ਦਾ ਆਪਣਾ ਹੀ ਇੱਕ ਮਜ਼ਾ ਇਹ ਦੇਖੋ ਮਾਸ਼ਾਅੱਲਾ ਇਹ ਉੱਚੀ ਜਗ੍ਹਾ ਸੀ ਇੱਥੇ ਸਮਾਨ ਪਲੇਟਫਾਰਮ ਜਿਹੜਾ ਇੱਥੇ ਸਮਾਨ ਲੱਗਦਾ ਰਿਹਾ ਚੀਮਾ ਸਾਹਿਬ ਦੱਸਿਓ ਦੋਸਤਾਂ ਨੂੰ ਜ਼ਰਾ ਉਹ ਸਾਹਮਣੇ ਜਾ ਕੇ ਜਿੱਥੇ ਲੱਗਦਾ ਰਿਹਾ ਉਹ ਕੈਬਨ ਜਿਹਾ ਉਹ ਆਖਰ 'ਤੇ ਜਿਹੜਾ ਉਹ ਲੱਗਦਾ ਰਿਹਾ ਅਤੇ ਮੈਂ ਦੋਸਤਾਂ ਨੂੰ ਉਹ ਬੱਲੇ ਬੱਲੇ ਦੋਸਤੋ ਬੜਾ ਹੀ ਮਾਹੌਲ ਹੈ ਬੜਾ ਪੁਰਜੋਸ਼ ਬੜਾ ਸਕੂਨ ਹੈ ਇਸ ਜਗ੍ਹਾ 'ਤੇ ਕੋਈ ਸ਼ੋਰ ਸ਼ਰਾਬਾ ਨਹੀਂ ਹੈ ਕਿਸੇ ਕਿਸਮ ਦੇ ਕੋਈ ਰੌਲਾ ਨਹੀਂ ਹੈ ਬੜਾ ਸਕੂਨ ਆ ਇੱਥੇ ਹੋਈ ਮੈਂ ਅਕਸਰ ਸੁਣਿਆ ਕਿ ਬੜਾ ਮਾਹੌਲ ਹੁੰਦਾ ਇੱਧਰ ਬੜੇ ਲੋਕ ਆਉਂਦੇ ਜਾਂਦੇ ਨੇ ਇਸ ਸਾਈਡ ਪਿਕਨਿਕ ਮਨਾਉਣ ਵਾਸਤੇ ਆ ਪਿਕਨਿਕ ਮਨਾਉਣ ਵਾਲੇ ਜ਼ਿਆਦਾ ਆਉਂਦੇ ਨੇ ਵੈਸੇ ਦੋਸਤੋ ਇਹ ਉਹ ਜਗ੍ਹਾ ਆ ਜਿੱਥੇ ਆਪਣੇ ਟ੍ਰੇਨ ਪੈਕ ਆ ਕੇ ਲੱਗਦੀ ਆ ਚੀਮਾ ਸਾਹਿਬ ਜ਼ਮੀਨ ਜਲੂਜਲ ਮੇਰਾ ਖੜਾ ਇੱਥੇ ਆ ਕੇ ਵਾਪਸ ਕਰਦੇ ਨੇ ਇੱਥੇ ਲੱਗਦਾ ਸਾਰੇ ਇੱਥੇ ਆ ਕੇ ਅਤੇ ਜਿਹੜਾ ਵਜ਼ਨੀ ਮਾਲ ਉਹ ਇੱਥੇ ਲੱਥਦਾ ਰਿਹਾ ਅੱਛਾ ਵਜ਼ਨੀ ਮਾਲ ਇੱਥੇ ਆ ਕੇ ਲੱਗਦਾ ਹਾਂਜੀ ਹਾਂਜੀ ਸਹੀ ਹੈ ਮਾਲਗੜੀ ਦਾ ਅਲੈਦਾ ਕਰ ਦਿੰਦੇ ਸੀ ਅਤੇ ਜਿੱਥੋਂ ਦੋਸਤ ਨੇ ਆਪਣੇ ਲੈਣਾ ਵੀ ਸੀਗੇ ਨੇ ਉਹ ਦੋਸਤੋ ਇੱਕ ਕਾਂਟਾ ਇਹ ਲੱਗਾ ਵਾ ਜੀ ਗੌਰਮੈਂਟਾਂ ਦੇ ਕੰਮ ਨੇ ਇਤਿਹਾਸ ਉਸ ਦੌਰ ਦਾ ਅੰਗਰੇਜ਼ ਨੇ ਲੈਣ ਵਿਛਾਈ ਵੀ ਹੈ ਅਤੇ ਅਜੇ ਤੱਕ ਦੇਖੋ ਮਾਸ਼ਾਅੱਲਾ ਅਤੇ ਕਾਂਟੇ ਛਾਂਟੇ ਹੋਣੀ ਜਿਹੜੇ ਨੇ ਖਰਾਬ ਕਰ ਛੱਡਦੇ ਨੇ ਸਹੀ ਨਾ ਸਰ ਲੈਣਾ ਪੈਣ ਫਿਰ ਜਿਹੜੀਆਂ ਧਾਰਾਂ ਪੈਣ ਲੋਈ ਜਾਂਦੇ ਕੰਮ ਹਾਂਜੀ ਹਾਂਜੀ ਪਲੇਟਫਾਰਮ ਤੱਕ
ਆਪਣੇ ਦੇਖੋ ਫੱਟੇ ਲੱਗੇ ਨੇ ਉਹਨਾਂ ਵਕਤਾਂ ਦੇ ਫੱਟੇ ਲੱਗੇ ਨੇ ਤੁਸੀਂ ਲਾਓ ਸਾਹਿਬ ਆਈਏ ਵੀ ਫੱਟੇ ਠੀਕ ਠਾਕ ਨੇ 1947 ਤੋਂ ਪਹਿਲੇ ਦੀ ਇਹ ਮਸਲ ਲੈਣ ਵਿਛੀਰੀ ਆ ਜਿਹੜੀ ਅੰਗਰੇਜ਼ ਨੇ ਵਿਛਾਈ ਦੀ ਆ ਅਤੇ ਇਹ ਦੇਖੋ ਤੁਸੀਂ ਡਬਲ ਜਿਹੜੀ ਇਹਨਾਂ ਲੈਣ ਇਹ ਕਾਂਟੇ ਕੁੰਡੇ ਲੱਗੇ ਨੇ ਇੱਥੋਂ ਤਬਦੀਲ ਹੁੰਦਾ ਸਾਰਾ ਇਹਨਾਂ ਦਾ ਨਿਜ਼ਾਮ ਜਿਹੜਾ ਨਾ ਸਾਰਾ ਇੱਥੋਂ ਤਬਦੀਲ ਹੁੰਦਾ ਗੱਡੀ ਨੂੰ ਦੱਸ ਦਿੰਦੇ ਰਹਿਣਾ ਵੀ ਠੀਕ ਹੈ ਕਲੀਅਰ ਹੈ ਕੰਮ ਉਹਦੇ ਵਾਸਤੇ ਹਾਂਜੀ ਹਾਂਜੀ ਇਹ ਸਾਰੇ ਉਹ ਜਿਹੜਾ ਉੱਤੇ ਤਾਂ ਉਹਨੂੰ ਚੜ੍ਹ ਜਾਂਦੇ ਰਹਿਣਾ ਉਹ ਦੱਸ ਦਿੰਦੇ ਵੀ ਗੱਡੀ ਕਲੀਅਰ ਚਲੋ ਸਰ ਨਹੀਂ ਸਾਰੇ ਮਜ਼ਬੂਤ ਹੈ ਬਾਏ ਬਾਏ ਆਹੋ ਮੈਂ ਚੱਲਣਾ ਸਰ ਠੀਕ ਹੈ ਮੈਂ ਨਹੀਂ ਜਾਣਾ ਉੱਤੇ ਭਾਈ ਡਰ ਮੈਂ ਸਰ ਚੱਕਰ ਕਰਕੇ ਆਉਣਾ ਦੋ ਜੀ ਖਾਨ ਸਾਹਿਬ ਆ ਗਏ ਨਾ ਥੱਲੇ ਹਾਂ ਜੀ ਡਰ ਲੱਗਦਾ ਮੈਨੂੰ ਮੈਂ ਉਹ ਕੰਬਦਾ ਪਿਆ ਸੀ ਸਾਰਾ ਹੀ ਨਾ ਚਲੋ ਦੋਸਤਾਂ ਨੂੰ ਅੱਗੇ ਨਾ ਦੂਸਰੀਆਂ ਇਮਾਰਤਾਂ ਵੀ ਚੈੱਕ ਕਰਵਾਉਂਦੇ ਹਾਂ ਜ਼ਰਾ ਦੋਸਤੋ ਤੁਹਾਨੂੰ ਆਪਣੇ ਚੈੱਕ ਕਰਵਾਉਂਦੇ ਹਾਂ ਇਹ ਮਾਸ਼ਾਅੱਲਾ ਮਸਜਿਦ ਵੀ ਪੁਰਾਣੀ ਮਸਜਿਦ ਆ ਸਟੇਸ਼ਨ ਦੀ ਮੈਂ ਕਿਹਾ ਆਪਣੇ ਦੋਸਤਾਂ ਨੂੰ ਅੱਜ ਨਾ ਆਪਣੇ ਸਾਰੇ ਸਟੇਸ਼ਨ ਦਾ ਵਿਜ਼ਿਟ ਕਰਵਾਉਣਾ ਇਹ ਮਾਸ਼ਾਅੱਲਾ ਜੀ ਦੇਖੋ ਕਿੰਨੀ ਪੁਰਾਣੀ ਮਸਜਿਦ ਬਣੀ ਦੀ ਹੈ ਐ ਨੇ ਗੁਸਲਖਾਨੇ ਬਣੇ ਦੇ ਇਹ ਦੋਸਤੋ ਦਰਵਾਜ਼ਾ ਇਹ ਮਾਸ਼ਾਅੱਲਾ ਮਸਜਿਦ ਆ ਜੀ ਨੂਰਕੋਟ ਸਟੇਸ਼ਨ ਦੀ ਪੁਰਾਣੀ ਮਸਜਿਦ ਦਾ ਦਰਵਾਜ਼ਾ ਵੀ ਤੁਸੀਂ ਦੇਖ ਰਹੇ ਹੋ ਪੁਰਾਣਾ ਇਹ ਨਾਲ ਕਿਸੇ ਭਾਈ ਦਾ ਆਪਣੇ ਡੇਰਾ ਆ ਕੋਈ ਫਾਰਮ ਹੈ ਇਹ ਦੋਸਤੋ ਇੱਥੇ ਵੁਜ਼ੂ ਖਾਨਾ ਸੀ ਵੁਜ਼ੂ ਕਰਦੇ ਗੁਰਦੇ ਇੱਕ ਸਾਹਮਣੇ ਉਹ ਇਮਾਰਤ ਹੈ ਇਹ ਮਕਾਨ ਚੀਮਾ ਸਾਹਿਬ ਇਹ ਮਕਾਨ ਵਗੈਰਾ ਰਿਹਾਇਸ਼ਾਂ ਹੋਣਗੀਆਂ ਮੇਰੇ ਖਿਆਲ ਜਿਹੜੀਆਂ ਰੇਲਵੇ 'ਚ ਮੁਲਾਜ਼ਮ ਸੀ ਉਹਨਾਂ ਲੋਕਾਂ ਦੀਆਂ ਰਿਹਾਇਸ਼ਾਂ ਹੋਣਗੀਆਂ ਇਹ ਮਸਜਿਦ ਦਾ ਖੂਹ ਸੀ ਵੀਰ ਉਹ ਬਾਏ ਬਾਈ ਇਹ ਦੇਖੋ ਜੀ ਇਹ ਖੂਹ ਸੀ ਜ਼ਬਰਦਸਤ ਖੂਹੀ ਹੈ ਖੂਹੀ ਚੀਮਾ ਸਾਹਿਬ ਖੂਹੀ ਹੈ ਦੋਸਤੋ ਗਰਮੀ ਬਹੁਤ ਜ਼ਿਆਦਾ ਮੈਨੂੰ ਤਾਂ ਪਸੀਨਾ ਆਉਣ ਡਿਆ ਪਿਆ ਇਹ ਆਪਣੇ ਤੁਹਾਨੂੰ ਜਿਹੜੇ ਰੇਲਵੇ ਦੇ ਮਕਾਨ ਸੀ ਘਰ ਜਿਹੜੇ ਉਹ ਤੁਹਾਨੂੰ ਚੈੱਕ ਕਰਵਾਉਣੇ ਆ ਚੀਮਾ ਸਾਹਿਬ ਆਓ ਜ਼ਰਾ ਇੱਥੇ ਵੀ ਕੋਈ ਰੰਦਾ ਹੀ ਹੋਏਗਾ ਹੈ ਕੋਈ ਰੇਲਵੇ ਮੁਲਾਜ਼ਮਾਂ ਦੇ ਇਹ ਘਰ ਵਗੈਰਾ ਸੀ ਬਣੇ ਦੇ ਇਹ ਦੇਖੋ ਇਸ ਤਰ੍ਹਾਂ ਹੁਣ ਟੋਏ ਪਏ ਨੇ ਵੈਸੇ ਵੀ ਬਸ ਬਾਹਰ ਜਿਹੜੀਆਂ ਨਾ ਬਹੁਤ ਗਰਮੀ ਹੈ ਕਸਮ ਸੇ ਲੇਕਿਨ ਹੈ ਨਾ ਛੱਤਾਂ ਥੱਲੇ ਆਉ ਜਿਸਾ ਸਕੂਨ ਹੈ ਛੱਤ ਚੀਮਾ ਸਾਹਿਬ ਦਿਖਾ ਦਿਓ ਛੱਤਾਂ ਮਾਸ਼ਾਅੱਲਾ ਕਿੰਨੀਆਂ ਉੱਚੀਆਂ ਛੱਤਾਂ ਨੇ ਤੇ ਬਹੁਤ ਜਿਹੜਾ ਨਾ ਤੇ ਦੱਸਿਓ ਇੱਧਰ ਆਪਣੇ ਵੀਵਰਸ ਨੂੰ ਕਿ ਕੰਧਾਂ ਦੇਖੋ ਕਿੰਨੀਆਂ ਚੌੜੀਆਂ ਚੌੜੀਆਂ ਨੇ ਚੌੜੀ ਚੌੜੀ ਦੀਵਾਰ ਹੈ ਹੁਣ ਤਾਂ ਲੋਕਾਂ ਦਾ ਰੱਜ ਹੋ ਜਾਂਦਾ 4 ਇੰਚੀ ਜੀ ਚੀਮਾ ਸਾਹਿਬ ਐਂ ਵੀ ਦਿਖਾਓ ਜ਼ਰਾ ਇਹ ਕੋਈ ਚੀਮਾ ਸਾਹਿਬ ਮੈਂ ਨਾ ਕਿਚਨ ਵਗੈਰਾ ਹੋਏਗਾ ਹਾਂਜੀ ਹਾਂਜੀ ਹੈ ਹਾਂਜੀ ਇਹ ਕੋਈ ਕਿਚਨ ਵਗੈਰਾ ਹੋਏਗਾ ਬਿਲਕੁਲ ਇਹ ਦੋਸਤੋ ਅੱਗੇ ਇੱਧਰ ਵੀ ਇਹ ਤੰਦੂਰ ਲੱਗਾ ਵਾ ਮੇਰਾ ਸਾਹਿਬ ਇਹ ਤੰਦੂਰ ਬਣਿਆ ਵਾ ਹਾਂਜੀ ਹਾਂਜੀ ਇੱਥੇ ਤੰਦੂਰ ਵਗੈਰਾ ਹੋਏਗਾ ਇਹ ਵੀ ਤੰਦੂਰ ਦੀ ਜਗ੍ਹਾ ਦੇਖੋ ਹਾਂਜੀ ਹਾਂਜੀ ਵੀਵਰ ਇਹ ਦੇਖੋ ਇਹ ਵੀ ਤੰਦੂਰ ਸੀ ਲੱਗਾ ਵਾ ਤੰਦੂਰ ਵੀ ਜਿਹੜਾ ਨਾ ਆਪਣੇ ਟੱਕ ਟੁੱਟ ਗਿਆ ਵਾ ਅੱਗੇ ਆਓ ਦੋਸਤਾਂ ਨੂੰ ਅਗਲਾ ਵੀ ਦਿਖਾਉਂਦੇ ਹਾਂ ਜਰਾ ਦੋਸਤੋ
ਮੈਂ ਆਪਣੇ ਦੋਸਤਾਂ ਨੂੰ ਅੱਜ ਨਾ ਮੁਕੰਮਲ ਦੱਸਣਾ ਨੂਰਕੋਟ ਜਿਹੜਾ ਸਟੇਸ਼ਨ ਹੈ ਨਾ ਪੁਰਾਣਾ। ਦੋਸਤੋ ਇਹ ਵੀ ਰੇਲਵੇ ਵਾਲਿਆਂ ਨੇ ਜਿਹੜੇ ਮੁਲਾਜ਼ਮਾਂ ਨੂੰ ਘਰ ਦਿੱਤੇ ਉਹਨਾਂ ਨੇ ਵੀ ਘਰ ਹੀ ਹੈ। ਇਹ ਦੇਖੋ ਦੋਸਤ ਚੀਮਾ ਸਾਹਿਬ ਦੋਸਤਾਂ ਨੂੰ ਦਿਖਾਓ ਇਹ ਜਿਹੜੀ ਉਹ ਬਣਾਈ ਗਈ ਇਹਨਾਂ ਨੇ ਅੰਗੀਠੀ ਕੀ ਹੁੰਦੀ ਆ ਚਿਮਨੀ ਚਿਮਨੀ ਹਾਂਜੀ ਇਹ ਚਿਮਨੀ ਹੈ ਦੋਸਤੋ ਜਿਹੜੀ ਮਿਸਾਲ ਆ ਇੱਥੇ ਅੱਗ ਸ਼ਗ ਬਾਲਦੇ ਰਹੇ ਨੇ ਚਿਮਨੀ ਹੈ ਤੇ ਹੁਣ ਤੇ ਉੱਲੂ ਬੋਲਦੇ ਪਏ ਨੇ ਜੀ ਹੁਣ ਤੇ ਸਾਰਾ ਉੱਲੂ ਹੀ ਬੋਲਣੇ ਨੇ ਉਹ ਸਾਹਮਣੇ ਨਜ਼ਰ ਆ ਰਹੇ ਜੀ ਓਏ ਉੱਲੂ ਦੱਸੀ ਉੱਲੂ ਦੋਸਤੋ ਉੱਲੂ ਆ ਸ਼ਾਇਦ ਤੁਹਾਨੂੰ ਨਜ਼ਰ ਨਾ ਆਏ ਨਹੀਂ ਰਾਇਆ ਥੋੜ੍ਹਾ ਜਿਹਾ ਖਲੋ ਜਾ ਮੇਰੇ ਕੋਲ ਮੋਬਾਇਲ ਨਹੀਂ ਹੈ ਦੂਸਰਾ ਉਹ ਬੈਠਾ ਵਾ ਰਾਤ ਨੂੰ ਦੱਸਦੇ ਇਹਨੂੰ ਲੱਭਦਾ ਦਿਨੇ ਘੱਟ ਲੱਭਦੇ ਹਾਂਜੀ ਉਹ ਬੈਠਾ ਵਾ ਕੋਨੇ 'ਚ ਘੱਟ ਨਜ਼ਰ ਆ ਤੇ ਆਓ ਇਹਨਾਂ ਨੂੰ ਨਾਲ ਹੀ ਅੱਗੋਂ ਦੀ ਬਾਹਰ ਲੈ ਚਲੀਏ ਦੋਸਤੋ ਇਹ ਜਿਹੜਾ ਨਾ ਜੀ ਇਹ ਵੀ ਦੇਖੋ ਬਰਾਮਦਾ ਟੈਪ ਬਣਿਆ ਦਾ ਸੀ ਬੜਾ ਪਿਆਰਾ ਘਰ ਮਾਸ਼ਾਅੱਲਾ ਉਸ ਵਕਤ ਹੋਏਗਾ ਇਹ ਹੁਣ ਤੇ ਖੰਡਰ ਬਣੇ ਦੇ ਨੇ ਇੱਧਰ ਦੱਸੋ ਚੀਮਾ ਸਾਹਿਬ ਇਹ ਵੀ ਦੇਖੋ ਹਾਂਜੀ ਆਹ ਦੇਖੋ ਮਾਸ਼ਾਅੱਲਾ ਚੀਮਾ ਸਾਹਿਬ ਉੱਧਰੋਂ ਦੀ ਆਇਓ ਇਹ ਵੀ ਕੋਈ ਮੇਰਾ ਖਿਆਲ ਮਕਾਨ ਟੈਪ ਤੇ ਨਹੀਂ ਆ ਲੇਕਿਨ ਉਹ ਬਣਿਆ ਵਾ ਆਪਣੇ ਕਮਰਾ ਟੈਪ ਕਮਰਾ ਹੀ ਆ ਕੋਈ ਹੋਏਗਾ ਚੀਮਾ ਸਾਹਿਬ ਹਾਂਜੀ ਇਹ ਵੀ ਛੋਟੇ ਛੋਟੇ ਕੋਈ ਉਹਨਾਂ ਵਕਤਾਂ ਦੇ ਦਫ਼ਤਰ ਟੈਪ ਨੇ ਬਣੇ ਦੇ ਹਾਂਜੀ ਦੋਸਤੋ ਇਹ ਦਫ਼ਤਰ ਟੈਪ ਜਿਹੜੇ ਕਮਰੇ ਹੁੰਦੇ ਨੇ ਉਹ ਨੇ ਵੀਵਸ ਗਰਮੀ ਬਹੁਤ ਜ਼ਿਆਦਾ ਧੁੱਪ ਬੜੀ ਪੈਣ ਡੀ ਆ ਅਤੇ ਉੱਤੋਂ ਨਾ ਅੱਜ ਅਸੀਂ ਜਿਹੜਾ ਨਾ ਨਾਨ ਪਕੌੜੇ ਖਾ ਲੈਣੇ ਅਤੇ ਪਾਣੀ ਲਿਆਉਂਦਾ ਸਾਨੂੰ ਦੋਵਾਂ ਨੂੰ ਚੇਤਾ ਭੁੱਲ ਗਿਆ ਸੀ ਐਡੇ ਸਾਦਾ ਬੰਦੇ ਹਾਂ ਚੀਮਾ ਸਾਹਿਬ ਤਾਂ ਵੈਸੇ ਬੜੇ ਸਾਦਾ ਬੰਦੇ ਨੇ ਦੁਨੀਆਂ ਫਿਰ ਛੜੀ ਜਾਣਾ ਨੇ ਅਤੇ ਪਾਣੀ ਲਿਆਉਂਦਾ ਚੇਤਾ ਨਹੀਂ ਰਿਹਾ ਅਤੇ ਆਓ ਦੋਸਤ ਤੁਹਾਨੂੰ ਇਹ ਵੀ ਦਿਖਾਈਏ ਇਮਾਰਤ ਇੱਥੇ ਦੇ ਕਿਹੜੇ ਤਾਜ਼ੀ ਤਾਜ਼ੀ ਅੱਗ ਲਾ ਕੇ ਛੱਡੀ ਹੈ ਦੋਸਤੋ ਇਹ ਵੀ ਦੇਖੋ ਮਾਸ਼ਾਅੱਲਾ ਨਾ ਇੱਧਰ ਕਰੋ ਮਾਰੋ ਜ਼ਰਾ ਦੱਸੋ ਵਿਊਅਰ ਨੂੰ ਦੋਸਤੋ ਦੇਖੋ ਅੰਗਰੇਜ਼ ਦੇ ਕੰਮ ਮਾਸ਼ਾਅੱਲਾ ਕਿੰਨੇ ਮਜ਼ਬੂਤ ਕੰਮ ਕੀਤੇ ਨੇ ਉਹਨਾਂ ਨੇ ਹੈ ਔਰ ਦੋਸਤੋ ਅੱਜ ਪੂਰੀ ਵੀਡੀਓ ਦੇਖਣੀ ਹੈ ਤੁਸੀਂ ਮਾਸ਼ਾਅੱਲਾ ਤੁਹਾਨੂੰ ਅਸੀਂ ਪੂਰਾ ਨੂਰਕੋਟ ਸਟੇਸ਼ਨ ਜਿਹੜਾ ਨਾ ਅੱਜ ਦੱਸਣਾ ਇੱਕ ਇੱਕ ਚੀਜ਼ ਦੱਸਣੀ ਹੈ ਤੁਹਾਨੂੰ ਦੋਸਤੋ ਇਹ ਵੀ ਇੱਕ ਮਕਾਨ ਸੀ ਇਹ ਮਕਾਨ ਵੀ ਤੁਹਾਨੂੰ ਚੈੱਕ ਕਰਵਾਉਂਦੇ ਹਾਂ ਖਜੂਰ ਦਾ ਬੂਟਾ ਸਰ ਖਜੂਰ ਦਾ ਵੀ ਪੁਰਾਣਾ ਬੂਟਾ ਹੈ ਜੀ ਅਭੀ ਦੋਸਤੋ ਕਮਰਾ ਅਭੀ ਦੋਸਤੋ ਕਮਰਾ ਪੂਰਾ ਮਾਸ਼ਾਅੱਲਾ ਬੜਾ ਪਿਆਰਾ ਪਰ ਜੂ ਹੀ ਦੋਸਤੋ ਇਮਾਰਤ ਦੇ ਨੀਚੇ ਆਉਂਦੇ ਹਾਂ ਨਾ ਤੇ ਇੱਕ ਸਕੂਨ ਹੁੰਦਾ ਠੰਡਾ ਮਾਹੌਲ ਲੱਗਦਾ ਬਾਹਰ ਬਹੁਤ ਜ਼ਿਆਦਾ ਜਿਹੜੀ ਗਰਮੀ ਹੈ ਦੋਸਤੋ ਮਾਸ਼ਾਅੱਲਾ ਬੜਾ ਸਫੈਦਾ ਲੱਗਾ ਵਾ ਸਟੇਸ਼ਨ 'ਤੇ ਬੜਾ ਹੀ ਮਾਹੌਲ ਹੈ ਬਹੁਤ ਜ਼ਬਰਦਸਤ ਅਤੇ ਬਾਕੀ ਦੋਸਤੋ ਮੈਂ ਆਪਣੀ ਹਕੂਮਤ ਦੇ ਅੱਗੇ ਇਲਤਜਾ ਕਰਨਾ ਚਾਹੁੰਦਾ ਕਿ ਅਗਰ ਕੋਈ ਆਲਾ ਹਕਾਮ ਕੋਈ ਦੇਖਦਾ ਹੋਏ ਵੀਡੀਓ ਜਾਂ ਕਿਸੇ ਦੀ ਨਜ਼ਰ ਅੱਗੋਂ ਗੁਜ਼ਰੇ ਨਾ ਤਾਂ ਕਮ ਅਜ਼ ਕਮ ਅਗਰ ਟ੍ਰੇਨ ਨਹੀਂ ਚੱਲ ਸਕਦੀ ਕੁਛ ਨਹੀਂ ਹੋ ਸਕਦਾ ਨਾ ਬੇਸ਼ੱਕ ਕੁਛ ਨਾ ਕਰਨ ਲੇਕਿਨ ਇਹਨਾਂ ਇਮਾਰਤਾਂ ਦੀ ਹਿਫਾਜ਼ਤ ਕੀਤੀ ਜਾਏ ਕਿਉਂਕਿ ਪੁਰਾਣਾ ਅਸਾਸਾ ਕਦੀਮੀ ਅਸਾਸਾ ਅਤੇ ਕਦੀਮੀ ਪੁਰਾਣੀ ਜਗ੍ਹਾ ਇਹਦੀ ਦੇਖਭਾਲ ਕਰਨੀ ਚਾਹੀਦੀ ਹੈ ਜ਼ਰੂਰੀ ਕਰਨੀ ਚਾਹੀਦੀ ਤਾਂ ਕਿ ਇਮਾਰਤਾਂ ਦਾ ਨਾਮੋ ਨਿਸ਼ਾਨ ਨਾ ਕਿਤੇ ਆਸਤਾ ਆਸਤਾ ਮਿਟ ਜੇ ਦੋਸਤੋ ਇਹ ਵੀ ਕੋਈ ਦਫ਼ਤਰ ਟੈਪ ਹੋਏਗਾ ਜਿਹੜਾ ਬਣਿਆ ਦਾ ਕਿਉਂਕਿ ਇੱਥੇ ਆ ਕੇ ਨਾ ਚੀਮਾ ਸਾਹਿਬ ਆ ਜਾਓ ਚੀਮਾ ਸਾਹਿਬ ਪਿੱਛੇ ਰਹਿ ਗਏ ਨੇ ਵਿਊਅਰਸ ਚੀਮਾ ਸਾਹਿਬ ਅੱਜ ਪਹਿਲੇ ਦਿਨ ਮੇਰੇ ਨਾਲ ਆਏ ਨੇ ਅਤੇ ਥੱਕ ਗਏ ਨੇ ਕਹਿੰਦੇ ਨੇ ਅੱਜ ਤਾਂ ਖਾਈ ਤਾਂ ਪਸੀਨਾ ਕਢਾਤਾ ਸਾਡਾ ਆਪਣੇ ਵਿਊਅਰਸ ਨੂੰ ਫਿਰ ਮੈਂ ਬਈ ਵੀਡੀਓ ਬਣਾ ਕੇ ਅਗਰ ਦਿਖਾਉਣੀ ਹੈ ਤਾਂ ਬਈ ਉਹਦੇ ਲਈ ਗਰਮੀ ਬਰਦਾਸ਼ਤ ਕਰਨੀ ਪਏਗੀ ਇਹ ਜੀ ਆਪਣੇ ਬੱਚੇ ਨੇ
ਇਹ ਪਤਾ ਨਹੀਂ ਕਿਉਂ ਇੱਥੇ ਅਣਜਾਣ ਜਗ੍ਹਾ 'ਚ ਫਿਰਦੇ ਪਏ ਨੇ, ਕਿਹੜੇ ਇੰਤਜ਼ਾਰ 'ਚ ਨੇ। ਦੋਸਤੋ ਸਟੇਸ਼ਨ 'ਤੇ ਇੱਕ ਮਾਸ਼ਾਅੱਲਾ ਇੱਕ ਬਹੁਤ ਬੜੀ ਹਸਤੀ ਹੈ, ਉਹਨਾਂ ਦਾ ਦਰਬਾਰ ਹੈ। ਮੈਂ ਕਿਹਾ ਕਿਉਂ ਨਾ ਆਪਣੇ ਦੋਸਤਾਂ ਨਾਲ ਦਰਬਾਰ ਦਾ ਵਿਜ਼ਿਟ ਵੀ ਇੱਧਰ ਤੁਹਾਨੂੰ ਕਰਵਾਉਂਦੇ ਹਾਂ। ਆਪਣੀ ਹਸਤੀ ਉਹਨਾਂ ਦਾ ਦੇਖਦੇ, ਨਾਮ ਵਗੈਰਾ ਅਗਰ ਕੋਈ ਲਿਖਿਆ ਕਿ ਕਿਹੜੇ ਬਜ਼ੁਰਗ ਨੇ, ਕਿਹਨਾਂ ਦੀ ਹਸਤੀ ਹੈ। ਸਾਹਮਣੇ ਦਰਬਾਰ ਹੈ, ਤੁਹਾਨੂੰ ਦਿਖਾਉਂਦੇ ਹਾਂ ਜ਼ਰਾ। ਆ ਜਾਓ ਇਹ ਦੋਸਤਾਂ ਨੂੰ ਆਪਣੇ ਦੱਸਿਓ। ਚੀਮਾ ਸਾਹਿਬ ਆ, ਦੇਖੋ ਤਾਰ। ਚੀਮਾ ਸਾਹਿਬ ਕਾਹਦੀ ਤਾਰ ਹੋਏਗੀ ਭਲਾ? ਅਤੇ ਸਰ ਟੈਲੀਫੋਨ ਦੀ ਨਹੀਂ, ਟੈਲੀਫੋਨ ਦੀ ਹੈ ਜਾਂ ਉਹ ਕਾਂਟੇ ਕੂੰਟੇ ਦੀ ਹੈ? ਨਹੀਂ ਨਹੀਂ ਸਰ ਟੈਲੀਫੋਨ। ਅੱਛਾ ਵੀਰੋ, ਸਰ ਟੈਲੀਫੋਨ ਦੀ ਤਾਰ ਹੈ, ਠੀਕ ਹੈ। ਵੀਵਸ ਨਲਕਾ ਲੱਭ ਗਿਆ, ਪਤਾ ਨਹੀਂ ਹੁਣ ਪਾਣੀ ਪੀਣ ਨੂੰ ਲੱਭਦਾ ਸਾਨੂੰ ਕਿ ਨਹੀਂ, ਦੇਖ ਲੈਂਦੇ ਹਾਂ ਭਲਾ ਖਾ ਕੇ। ਹੋਏਗਾ ਹੋਏਗਾ ਸਰ, ਹੁਣ ਤਾਂ ਬਹੁਤ ਪਿਆਸ ਲੱਗ ਗਈ ਹੈ, ਨਾਨ ਪਕੌੜੇ ਖਾਧੇ ਨੇ। ਦੋਸਤੋ ਤੁਹਾਡੀਆਂ ਦੁਆਵਾਂ ਨਾਲ ਅੱਲਾ ਨੇ ਪਾਣੀ ਕੱਢ ਦਿੱਤਾ, ਮੈਂ ਪਾਣੀ ਪੀ ਲਾ, ਮੇਰੇ ਤਾਂ ਬੁੱਲ ਸੌਖੇ ਨੇ। ਮਾਸ਼ਾਅੱਲਾ ਇਹ ਜੀ ਮਾਸ਼ਾਅੱਲਾ ਚੰਦਾ ਚੰਦਾ ਬਖਸ਼ ਹੈ, ਚੰਦਾ ਚੰਦਾ ਬਖਸ਼। ਅਤੇ ਆਪਣੇ ਚੀਮਾ ਸਾਹਿਬ ਬਜ਼ੁਰਗਾਂ ਦਾ ਦੱਸਿਓ ਜ਼ਰਾ ਪਲੇਟ ਵੱਲ ਨਜ਼ਰ। ਵੀਵਰਸ ਇਹ ਆਪਣੇ ਨੇ ਬਜ਼ੁਰਗ ਸਾਡੇ ਹਜ਼ਰਤ ਬਾਬਾ ਜੀ ਖੈਰਦੀਨ ਸਰਕਾਰ, ਅਲ ਮਰੂਫ ਬਾਬਾ ਨਾਗਾ ਜੀ ਸਰਕਾਰ। ਤਾਰੀਖ ਏ ਵਸਾਲ 17 ਮਾਰਚ 1994। ਨਗਾਹੇ ਵਲੀ ਮੇਂ ਵੋ ਤਸੀਰ ਦੇਖੀ, ਬਦਲਤੀ ਹਜ਼ਾਰੋਂ ਕੀ ਤਕਦੀਰ ਦੇਖੀ। ਔਰ ਨਾਲ ਹੀ ਉਹਨਾਂ ਦੇ ਇੱਕ ਹੋਰ ਹਸਤੀ ਹੈ ਦੋਸਤੋ, ਸਾਈਂ ਨੂਰ ਮੁਹੰਮਦ ਸ਼ਕਰਗੜ੍ਹ ਦੇ ਨੇ। ਸਾਈਂ ਨੂਰ ਮੁਹੰਮਦ ਸ਼ਕਰਗੜ੍ਹ ਦੇ, ਹਾਂਜੀ ਸ਼ਕਰਗੜ੍ਹ ਦੇ ਨੇ। ਮਾਸ਼ਾਅੱਲਾ ਜੀ, ਇਹਨਾਂ ਦੇ ਕੋਈ ਜਿਹੜੇ ਬਾਬਾ ਜੀ ਨੇ ਇਹਨਾਂ ਦੇ ਨਾਲ ਕੋਈ ਮਰੀਜ਼ ਉਹਨਾਂ ਦੇ ਹੋਣਗੇ ਨਾ ਮਾਸ਼ਾਅੱਲਾ। ਇਹ ਕਹਿ ਨੇ ਜੀ, ਇਹਨਾਂ ਦਾ ਨਾਂ ਨਹੀਂ ਲਿਖਵਾਇਆ ਵਾ। ਅਤੇ ਆਪਣੇ ਮਾਲਾ ਸ਼ਾਲਾ ਲੋਕਾਂ ਨੇ ਆ ਬੰਨੀ ਦੀਆਂ, ਪਿੱਪਲ ਦਾ ਦਰਖਤ ਹੈ ਇੱਥੇ ਨਾਲ, ਤਾਂ ਦੇਖੋ ਤੁਸੀਂ ਮਾਲਾ ਸ਼ਾਲਾ ਲੋਕਾਂ ਨਾਲ ਜਿਹੜੀਆਂ ਨੇ ਨਾਲ ਇੱਥੇ ਬੰਨਦੇ ਨੇ। ਇੱਥੇ ਚੀਮਾ ਸਾਹਿਬ ਤੁਹਾਨੂੰ ਕੋਈ ਲੰਮਾ ਕਿ ਬਜ਼ੁਰਗਾਂ ਦੇ ਕੀ ਕੋਈ ਮੰਨਤ ਮੁੰਨਤ ਮੰਗਦੇ ਨੇ ਲੋਕ? ਨਹੀਂ ਸਰ, ਇਹਦੇ 'ਤੇ ਤਲਕ ਹੋਣੇ ਵੈਸੇ ਜਦੋਂ ਆਉਂਦੇ ਹਾਂ ਦੇਣ, ਕੋਈ ਨਾ ਕੋਈ ਬੰਦਾ ਦੁਆ ਸ਼ਵਾ ਕਰਦਾ ਰਹਿੰਦਾ। ਅੱਛਾ ਜੀ, ਆਪਣੀ ਦੁਆ ਤਾਂ ਕਰਨੀ ਚਾਹੀਦੀ, ਉਹ ਤਾਂ ਬਹੁਤ ਅੱਛੀ ਗੱਲ ਹੈ। ਅਕਸਰ ਉਹ ਦੇਖਣਾ ਜੇ ਸਾਡੇ ਡੇਲੀ ਬੇਸ 'ਤੇ ਆਉਂਦੇ ਨੇ ਆ ਕੇ, ਅਤੇ ਆਪਣੀ ਜਿਹੜੀ ਇੱਥੇ ਮੁਰਾਦਾਂ ਪਾਉਂਦੇ ਨੇ। ਚਲੋ ਕਹਿੰਦੇ ਨਾ ਵੀ ਨੀਅਤ ਸਾਫ਼ ਹੋਣੀ ਚਾਹੀਦੀ ਆ ਬੰਦੇ ਦੀ, ਅਤੇ ਆਰਾਮ ਆਉਣ ਵੇਲੇ ਤਾਂ ਸਵਾਹ ਦੀ ਚੁੰਡੀ 'ਤੇ ਵੀ ਆਰਾਮ ਆ ਜਾਂਦਾ ਹੈ। ਉਹੀ ਗੱਲ ਜੀ, ਸ਼ਫਾਤ ਅੱਲਾ ਦੇ ਹੱਥ 'ਚ, ਪਰ ਦੁਆ ਮੰਗਣੀ ਚਾਹੀਦੀ ਹਮੇਸ਼ਾ ਕਿ ਹਾਂਜੀ ਬਾਬਾ ਜੀ ਅਗਰ ਨੇਕ ਬੰਦੇ ਨੇ, ਇਹਨਾਂ ਦੇ ਤਵੱਸਲ ਨਾਲ ਅੱਲਾ ਸੋਹਣਿਆ ਸਾਡੀ ਮੁਰਾਦ ਜਿਹੜੀ ਨਾ ਪੂਰੀ ਕਰੇ। ਬਹੁਤ ਹੈ ਜੀ, ਪਿੱਪਲ ਦਾ ਦਰਖਤ ਆ ਦੇਖੋ ਮਾਸ਼ਾਅੱਲਾ, ਕਿੰਨਾ ਘਨਾਉਣਾ ਅਤੇ ਛਾਂ ਕਿੰਨੀ ਮਾਸ਼ਾਅੱਲਾ ਜੀ, ਬਹੁਤ ਜ਼ਬਰਦਸਤ ਹੈ। ਅਤੇ ਮੇਰਾ ਖਿਆਲ ਚੀਮਾ ਸਾਹਿਬ ਹਿੰਦੀ 'ਚ ਜਾਂ ਇੰਗਲਿਸ਼ 'ਚ ਵੀ ਲੋਕਾਂ ਨੇ ਬਹੁਤ ਸਾਰਾ ਪਿੱਪਲ ਦੇ ਉੱਤੇ ਲਿਖਿਆ ਵਾ। ਅੱਛਾ, ਇੰਝ ਲੱਗ ਰਿਹਾ ਸੀ ਦੋਸਤੋ ਦੂਰੋਂ ਕਿ ਜਿਸ ਤਰ੍ਹਾਂ ਲਿਖਾਈ ਹੋਈ ਦੀ, ਔਰ ਹੋਈ ਦੀ ਆ ਲਿਖਾਈ। ਲੋਕਾਂ ਨੇ ਨਾ ਮੁੰਡਿਆਂ ਨੇ ਕੱਟ ਵੱਢ ਮਾਰੇ ਹੋਣਗੇ ਮੈਨੂੰ ਲੱਗਦਾ। ਜਾਂ ਇਹ ਜੀ ਮਾਲਾ ਸ਼ਾਲਾ ਆਪਣੇ ਜਿਹੜੀਆਂ ਬੰਨੀ ਦੀਆਂ ਪਿੱਪਲ ਨੂੰ, ਇਹ ਹੁਣ ਰੱਬ ਬਿਹਤਰ ਜਾਣਦਾ ਕਿ ਕਿਹੜੀ ਰਸਮ ਰੁਸਮ ਆ, ਕੀ ਹਿਸਾਬ ਕਿਤਾਬ ਆ ਜੀ। ਦੀਵਾ ਸ਼ਿਵਾ ਬਾਲਣ ਵਾਸਤੇ ਜੀ। ਦੋਸਤੋ ਇਹ ਆਪਣਾ ਇੱਕ ਬੋਰਡ ਹੋਰ ਲੱਗਾ ਵਾ, ਨੂਰਕੋਟ, ਇੰਗਲਿਸ਼ 'ਚ ਵੀ ਨੂਰਕੋਟ। ਅਤੇ ਇਹ ਜੀ ਅੱਲਾ ਤਾਲਾ ਇਹਨਾਂ ਇਮਾਰਤਾਂ ਨੂੰ ਸਲਾਮਤ ਰੱਖੇ, ਇਹਨਾਂ ਨਾਲ ਪੁਰਾਣੀਆਂ ਯਾਦਾਂ ਵਿਵਸਥਾ ਸਿਆਣਿਆਂ ਲੋਕਾਂ ਦੀਆਂ, ਅਤੇ ਅਸੀਂ ਅੱਜ ਆ ਕੇ ਵੇਖਦੇ ਪਏ ਹਾਂ ਕਿ ਅੰਗਰੇਜ਼ ਨੇ ਉਹਨਾਂ ਵਕਤਾਂ 'ਚ ਬਣਾਈਆਂ ਸੀ। ਮੁੜ ਕੇ ਤਾਂ ਕਿਸੇ ਨੂੰ ਤਫੀਕ ਨਹੀਂ ਹੋਈ ਇਹਨਾਂ ਨੂੰ ਨਾ ਮੁਰੰਮਤ ਕਰਨ ਦੀ, ਨਾ ਅੱਗੇ ਕੋਈ ਨਵਾਂ ਕੰਮ ਚਲਾਉਣ ਦੀ, ਨਾ ਕੋਈ, ਚਲੋ ਟ੍ਰੇਨ ਨਹੀਂ ਚੱਲੀ। ਅਤੇ ਅਸੀਂ ਆਪਣੇ ਨਾਲ ਉਮੀਦ ਕਰਦੇ ਹਾਂ ਕਿ ਸਾਡੇ ਹੁਕਮਰਾਨ ਜਿਹੜੇ ਨੇ ਉਹ ਪੁਰਾਣੇ ਅਸਾਸੇ ਨੂੰ ਜਿਹੜਾ ਨਾ ਇਹਨਾਂ ਦੀ ਹਿਫਾਜ਼ਤ ਕਰੇ, ਸਫਾਈ ਸਤਰਾਈ ਦਾ ਖਿਆਲ ਰੱਖੇ ਇਹਨਾਂ ਦਾ, ਕੰਮ ਅਜ਼ ਕੰਮ ਹੋਰ ਅਗਰ ਕੁਛ ਨਹੀਂ ਕਰ ਸਕਦੇ ਤੇ। ਅਤੇ ਦੋਸਤੋ ਅਗਰ ਤੁਹਾਨੂੰ ਸਾਡੀ ਅੱਜ ਦੀ ਨੂਰਕੋਟ ਸਟੇਸ਼ਨ ਪੁਰਾਣੀ ਇਮਾਰਤ ਅੰਗਰੇਜ਼ ਦੇ ਦੌਰ ਦੀ ਬਣੀ ਹੋਈ ਇਮਾਰਤਾਂ ਅਤੇ ਲੈਂਡ ਜਿਹੜੀ ਵਿਛੀ ਦੀ ਆ ਤੁਹਾਨੂੰ ਦਿਖਾਈ ਹੈ, ਅਗਰ ਤੁਹਾਨੂੰ ਅੱਛੀ ਲੱਗੀ ਹੋਏ ਤਾਂ ਯਾਰ ਸਾਡੀ ਵੀਡੀਓ ਨੂੰ ਲਾਈਕ ਕਰਿਓ, ਆਪਣੇ ਕਮੈਂਟਸ ਲਾਜ਼ਮੀ ਕਰਿਆ ਕਰੋ ਕਿ ਸਾਡੀ ਵੀਡੀਓ ਕੈਸੀ ਲੱਗਦੀ ਆ। ਅਤੇ ਗਰਮੀਆਂ ਦਾ ਮੌਸਮ ਆ ਗਿਆ ਤਾਂ ਅੱਜ ਮੈਨੂੰ ਬਹੁਤ ਸਾਰੀ ਗਰਮੀ ਲੱਗਦੀ ਪਈ ਆ, ਬੜੀ ਗਰਮੀ ਆ ਬਾਹਰ, ਬੜੀ ਤਪਸ਼ਾ। ਜਦੋਂ ਇਮਾਰਤ ਦੇ ਅੰਦਰ ਜਾਂਦੇ ਸੀ ਨਾ, ਉੱਥੇ ਸਗੋਂ ਸਕੂਨ ਹੁੰਦਾ, ਠੰਡ ਹੈ। ਅਤੇ ਉਮੀਦ ਕਰਨਾ ਕਿ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਅੱਛੀ ਲੱਗੀ ਹੋਏਗੀ। ਅਤੇ ਦੋਸਤੋ ਮੈਂ ਦੁਆ ਕਰਨਾ ਕਿ ਅੱਲਾ ਤਾਲਾ ਮੇਰੇ ਦੋਸਤ, ਮੇਰੇ ਭੈਣ ਭਰਾ ਮੁਲਕ 'ਚੋਂ ਬਾਹਰ ਨੇ ਜਾਂ ਮੁਲਕ 'ਚ ਨਾ ਜਾਂ ਕਿਸੇ ਵੀ ਜਗ੍ਹਾ 'ਤੇ ਨੇ ਜਾਂ ਸਰਹੱਦਾਂ ਤੋਂ ਪਾਰ ਨੇ, ਅੱਲਾ ਤਾਲਾ ਉਹਨਾਂ ਨੂੰ ਆਪਣੇ ਜ਼ੁਮਾਨ 'ਚ ਰੱਖੇ, ਅੱਲਾ ਤਾਲਾ ਉਹਨਾਂ ਨੂੰ ਹਜ਼ਾਰਾਂ ਖੁਸ਼ੀਆਂ ਦੇਖਣੀਆਂ ਨਸੀਬ ਕਰਨ। ਆਪਣੇ ਮਾਂ ਪਿਓ ਦੀ ਖਿਦਮਤ ਕਰਿਆ ਕਰੋ, ਅਗਰ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਆਪਣੇ ਮਾਂ ਪਿਓ ਦੀ ਖਿਦਮਤ ਕਰਿਆ ਕਰੋ। ਅਤੇ ਦੋਸਤੋ ਅੱਲਾ ਤਾਲਾ ਕੋਲੋਂ ਦੁਆ ਕਰਾਂ ਕਿ ਅੱਲਾ ਤਾਲਾ ਅਤੇ ਸਾਨੂੰ ਵੀ ਆਪਣੇ ਜ਼ੁਮਾਨ 'ਚ ਰੱਖੇ ਅੱਲਾ ਸੋਹਣਾ। ਅਤੇ ਆਪਣੇ ਤਨਵੀਰ ਭਾਈ ਨੂੰ ਦਿਓ ਅੱਜ ਨੂਰਕੋਟ ਸਟੇਸ਼ਨ 'ਤੇ ਹੀ,
अपने तनवीर भाई नूं दिओ इजाजत। अल्लाह हाफिज़।